ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅੱਜ ਇੱਕ ਬਹੁਤ ਪੋਜ਼ਿਟਿਵ ਅਤੇ ਇੰਸਪਾਇਰਿੰਗ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਇੰਸਪਾਇਰਿੰਗ ਇਸ ਕਰਕੇ ਬਿਕੋਜ਼ ਅੱਜ ਦਾ ਜੋ ਮੁੱਦਾ ਹੈਗਾ ਸਾਨੂੰ ਇੱਕ ਇਹੋ ਜਿਹੀ ਆਸ ਦਿੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਪਬਲਿਕ ਹੈਲਥ ਦੇ ਏਰੀਆ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਪਲੇ ਕਰ ਸਕਦੀ ਹੈ। ਤੁਸੀਂ ਜ਼ਰੂਰ ਇਨ ਲਫ਼ਜ਼ਾਂ ਦੇ ਨਾਲ ਵਾਕਿਫ ਹੋਣੇ ਹੋ ਕਿ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਵੀਂ ਚੜ੍ਹਾਈਆਂ ਚੱਲ ਰਹੀ ਹੈ। ਰੀਸੈਂਟਲੀ ਅਸੀਂ ਤੁਹਾਡੇ ਨਾਲ ਚੈਟ GPT ਦੇ ਬਾਰੇ ਇੱਕ ਪ੍ਰੋਗਰਾਮ ਸ਼ੇਅਰ ਕੀਤਾ ਜਿਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਨੂੰ ਚੈਟ GPT ਸੌਫਟਵੇਅਰ ਕਿਸ ਤਰ੍ਹਾਂ ਇਸਤੇਮਾਲ ਕਰਕੇ ਇਹੋ ਜਿਹੀ ਚੀਜ਼ਾਂ ਕਰ ਪਾ ਰਿਹਾ ਹੈ ਜੋ ਹਿਊਮਨ ਬੀਇੰਗਸ ਵੀ ਨਹੀਂ ਕਰ ਪਾ ਰਹੇ ਜਾਂ ਹਿਊਮਨ ਬੀਇੰਗਸ ਕਰ ਰਹੇ ਹੈ ਬਟ ਉਹਨਾਂ ਨੂੰ ਕੰਪੀਟਿੰਗ ਤੌਰ 'ਤੇ ਇਹ ਟੈਕਨੋਲੋਜੀ ਹੁਣ ਕਰ ਰਹੀ ਹੈ। ਫੋਰ ਐਗਜ਼ਾਮਪਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਚੈਟ GPT ਤੁਹਾਡਾ ਐਗਜ਼ਾਮ ਪੇਪਰ ਲਿਖ ਸਕਦੀ ਹੈ। ਅਗਰ ਤੁਸੀਂ ਲਾਅ ਸਕੂਲ ਜਾ ਰਹੇ ਹੋ ਤੁਹਾਡੇ ਲਈ LSATs ਟੈਸਟ ਲੈ ਸਕਦੀ ਹੈ। ਅਗਰ ਤੁਸੀਂ ਪ੍ਰਿੰਟ ਜਰਨਲਿਸਟ ਹੋ ਤੁਹਾਡੇ ਲਈ ਆਰਟੀਕਲ ਲਿਖ ਸਕਦੀ ਹੈ। ਅਗਰ ਤੁਸੀਂ ਕੋਈ ਫਿਲੋਸੋਫੀਕਲ ਕੁਐਸਚਨ ਪੁੱਛਣਾ ਹੈ, ਕੋਈ ਵੀ ਚੀਜ਼ ਦਾ ਜਵਾਬ ਪੁੱਛਣਾ ਹੈ, ਅਗਰ ਤੁਸੀਂ ਆਪ ਦੀ ਵੈਕੇਸ਼ਨ ਪਲਾਨ ਕਰਨੀ ਹੈ, ਤੁਸੀਂ ਇਸ ਸੌਫਟਵੇਅਰ ਇਸ ਵੈਬਸਾਈਟ 'ਤੇ ਜਾ ਕੇ ਆਪ ਦਾ ਸਵਾਲ ਪੁੱਛ ਸਕਦੇ ਹੋ ਐਂਡ ਤੁਹਾਡੇ ਸਵਾਲ ਨੂੰ ਇੱਕ ਬਹੁਤ ਹੀ ਸਪੈਸੀਫਿਕ ਤੌਰ ਦਾ ਜਵਾਬ ਇਹ ਟੈਕਨੋਲੋਜੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਦਿੰਦੀ ਹੈ। ਬਟ ਅੱਜ ਇਸ ਪ੍ਰੋਗਰਾਮ ਦੇ ਵਿੱਚ ਇਸ ਟੈਕਨੋਲੋਜੀ ਨੂੰ ਕਿਸ ਤਰ੍ਹਾਂ ਮੈਡੀਸਿਨ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ, ਕੀ ਨਵੀਂ ਸਟੱਡੀਜ਼ ਕੀ ਨਵਾਂ ਡੇਟਾ ਸਾਨੂੰ ਦੱਸਦਾ ਹੈ, ਉਹਦੇ ਬਾਰੇ ਤੁਹਾਡੇ ਨਾਲ ਪ੍ਰੋਗਰਾਮ ਸਾਂਝਾ ਕਰਾਂਗੇ। ਖਾਸ ਕਰਕੇ ਜਿੱਥੇ ਪਬਲਿਕ ਹੈਲਥ ਦੀ ਗੱਲ ਆਉਂਦੀ ਹੈ especially in the United States, ਕੈਂਸਰ ਕਰਕੇ ਇਸ ਮੁਲਕ ਦੇ ਵਿੱਚ ਆਫਟਰ ਹਾਰਟ ਡਿਜ਼ੀਜ਼ ਤੋਂ ਬਾਅਦ ਸਭ ਤੋਂ ਜ਼ਿਆਦਾ ਡੈਥਸ ਕੈਂਸਰ ਕਰਕੇ ਹੁੰਦੀਆਂ ਐਂਡ ਉਹਨਾਂ ਦੇ ਵਿੱਚ ਔਰਤਾਂ ਨੂੰ ਬ੍ਰੈਸਟ ਕੈਂਸਰ ਸਭ ਤੋਂ ਜ਼ਿਆਦਾ ਇੰਪੈਕਟ ਪਾਉਂਦਾ ਹੈ। 1 out of 8 women 8 ਜਨਾਨੀਆਂ ਵਿੱਚੋਂ ਇੱਕ ਜਨਾਨੀ ਨੂੰ ਆਪ ਦੀ ਜ਼ਿੰਦਗੀ ਦੇ ਵਿੱਚ ਬ੍ਰੈਸਟ ਕੈਂਸਰ ਹੋਏਗਾ ਐਂਡ ਇਟਸ ਸੈਡ ਟੂ ਥਿੰਕ ਕਿ ਇਹ ਇੱਕ ਇਹੋ ਜਿਹਾ ਕੈਂਸਰ ਹੈਗਾ ਜਿਹਨੂੰ ਅਗਰ ਛੇਤੀ ਫੜਿਆ ਜਾਏ ਇਹ ਬਹੁਤ ਆਸਾਨੀ ਦੇ ਨਾਲ ਟ੍ਰੀਟ ਵੀ ਕੀਤਾ ਜਾ ਸਕਦਾ ਹੈ ਅਤੇ ਇਹ ਵਾਪਸ ਵੀ ਨਹੀਂ ਆਉਂਦਾ ਅਗਰ ਬ੍ਰੈਸਟ ਕੈਂਸਰ ਨੂੰ ਜਲਦੀ ਫੜਿਆ ਜਾਏ। ਇਸ ਏਰੀਆ ਦੇ ਵਿੱਚ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਰੋਲ ਵੇਖਣ ਨੂੰ ਮਿਲ ਰਿਹਾ। ਇਨਫੈਕਟ ਸਾਨੂੰ ਨਵੀਂ ਕੁਝ ਸਟੱਡੀਜ਼ ਦੱਸਦੀਆਂ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਹੁਣ ਇਸਤੇਮਾਲ ਕੀਤਾ ਜਾ ਰਿਹਾ ਹੈ ਬ੍ਰੈਸਟ ਕੈਂਸਰ ਨੂੰ ਡਿਟੈਕਟ ਕਰਨ ਲਈ, ਲੰਗ ਕੈਂਸਰ ਨੂੰ ਡਿਟੈਕਟ ਕਰਨ ਲਈ। ਇਹੋ ਜਿਹੀ ਵੱਖ-ਵੱਖ ਸਟੱਡੀਜ਼ ਹੁਣ ਅੱਗੇ ਆ ਰਹੀਆਂ। ਇਨ ਚੀਜ਼ਾਂ ਨੂੰ ਵੇਖਣ ਲਈ ਸਮਝਣ ਲਈ ਅੱਜ ਅਸੀਂ ਇੱਕ ਔਨਕੋਲੋਜਿਸਟ ਦੇ ਨਾਲ ਗੱਲ ਕਰਾਂਗੇ। ਮੈਂ ਕੁਝ ਹੈਡਲਾਈਨਸ ਲੇਕਿਨ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਗੂਗਲ ਤੱਕ ਇਸ ਏਰੀਆ ਦੇ ਵਿੱਚ ਕੰਮ ਸ਼ੁਰੂ ਕਰ ਚੁੱਕਿਆ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਤਾਂ ਕਾਫੀ ਸਮੇਂ ਤੋਂ ਇਹਨਾਂ ਦਾ ਕੰਮ ਚੱਲ ਰਿਹਾ ਸੀ ਬਟ ਹੁਣ ਕੈਂਸਰ ਡਾਇਗਨੋਸਿਸ ਦੇ ਨਾਲ ਅਲਟਰਾਸਾਊਂਡਸ ਅਤੇ ਕੈਂਸਰ ਥੈਰੇਪੀ ਨੂੰ ਲੈ ਕੇ ਵੀ ਗੂਗਲ ਆਪ ਦੇ ਇਨੀਸ਼ੀਏਟਿਵ ਸ਼ੁਰੂ ਕਰ ਚੁੱਕਿਆ। ਇਨਫੈਕਟ ਅਗਰ ਤੁਸੀਂ ਵੇਖੋ ਬਾਕੀ ਹੈਡਲਾਈਨਸ ਨੂੰ ਵੱਖ-ਵੱਖ ਏਰੀਆਜ਼ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਹੁਣ ਆਪ ਦਾ ਜ਼ੋਰ ਅਜਮਾ ਰਹੀ ਹੈ ਜਿੱਥੇ ਤੱਕ ਕੈਂਸਰ ਡਿਟੈਕਸ਼ਨ ਦੀ ਗੱਲ ਆਉਂਦੀ ਹੈ। ਇਨਫੈਕਟ ਕੈਂਸਰ ਨੂੰ अर्ਲੀ ਡਿਟੈਕਟ ਕਰਨ ਦੇ ਲਈ ਇਹ ਟੈਕਨੋਲੋਜੀ ਇਸਤੇਮਾਲ ਕੀਤੀ ਜਾ ਰਹੀ ਹੈ ਉਹੋ ਜਿਹੇ ਇੰਸਟੈਂਸਿਸ ਸਿਚੁਏਸ਼ਨਸ ਦੇ ਵਿੱਚ ਫੜਨ ਲਈ ਜਿਹਦੇ ਵਿੱਚ ਸ਼ਾਇਦ ਇੱਕ ਡਾਕਟਰ ਉਸ ਕੈਂਸਰ ਨੂੰ ਨਾ ਡਾਇਗਨੋਸ ਕਰ ਪਾਏ। ਇਹ ਚੀਜ਼ ਖਾਸ ਕਰਕੇ ਇੱਕ ਬਹੁਤ ਵੱਡਾ ਤੁਸੀਂ ਕਹਿ ਲਓ ਇੱਕ ਬਹੁਤ ਵੱਡੀ ਓਪਰਚੁਨਿਟੀ ਮੈਡੀਕਲ ਫੀਲਡ ਦੇ ਵਿੱਚ ਪ੍ਰੈਜ਼ੈਂਟ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮੈਡੀਸਿਨ ਨੂੰ ਲੈ ਕੇ ਪਬਲਿਕ ਹੈਲਥ ਨੂੰ ਲੈ ਕੇ ਐਂਡ ਖਾਸ ਕਰਕੇ ਕੈਂਸਰ ਨੂੰ ਲੈ ਕੇ ਕੀ ਰੋਲ ਅਸੀਂ ਐਕਸਪੈਕਟ ਕਰ ਸਕਦੇ ਹਾਂ, ਕੀ ਫਿਊਚਰ ਅਸੀਂ ਐਕਸਪੈਕਟ ਕਰ ਸਕਦੇ ਹਾਂ ਜਿਹਦੇ ਵਿੱਚ ਸ਼ਾਇਦ ਕੋਈ ਸੌਫਟਵੇਅਰ ਕੋਈ ਰੋਬੋਟ ਕੋਈ ਟੈਕਨੋਲੋਜੀ ਤੁਹਾਨੂੰ ਦੱਸੇ ਤੁਹਾਨੂੰ ਇਹ ਬਿਮਾਰੀ ਹੈਗੀ ਲੇਕਿਨ ਤੁਹਾਨੂੰ ਇਹ ਬਿਮਾਰੀ ਕੁਝ ਸਾਲਾਂ ਬਾਅਦ ਹੋਣੀ ਹੈ, ਤੁਸੀਂ ਇਸ ਬਿਮਾਰੀ ਤੋਂ ਬਚਣ ਲਈ ਅੱਜ ਇਹ ਟ੍ਰੀਟਮੈਂਟ ਕਰ ਸਕਦੇ ਹੋ। ਕੀ ਇਹੋ ਜਿਹਾ ਸਿਨੈਰੀਓ ਸਾਡੇ ਨੀਅਰ ਫਿਊਚਰ ਦੇ ਵਿੱਚ ਆਉਣ ਵਾਲਾ ਹੈਗਾ? ਇਸ ਚੀਜ਼ ਨੂੰ ਅੱਜ ਡਿਸਕਸ ਕਰਨ ਲਈ ਲਾਈਕ ਆਈ ਸੈਡ ਔਨਕੋਲੋਜਿਸਟ ਮਿਸ਼ੀਗਨ ਤੋਂ ਸਾਡੇ ਨਾਲ ਜੁੜ ਰਹੇ ਹਨ। ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਕੈਂਸਰ ਡਾਇਗਨੋਸਿਸ ਦਾ ਕੀ ਫਿਊਚਰ ਹੈਗਾ ਅਤੇ ਕਿਸ ਤਰ੍ਹਾਂ ਇਹ ਟੈਕਨੋਲੋਜੀ ਇਹ ਸਟੱਡੀ ਇਹ ਪ੍ਰੈਕਟਿਸ ਸ਼ੁਰੂ ਹੋਈ, ਇਨ ਸਾਰੀ ਚੀਜ਼ਾਂ ਬਾਰੇ ਡਿਸਕਸ਼ਨ ਜਾਰੀ ਰਹੇਗੀ। ਬ੍ਰੇਕ ਤੋਂ ਪਾਰ
ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚ ਐਡਵਾਂਸਮੈਂਟ ਹਮੇਸ਼ਾ ਕਹੀ ਜਾਂਦੀ ਹੈ ਕਿ ਐਕਸਪੋਨੈਂਸ਼ੀਅਲੀ ਗਰੋ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ ਜਿੱਥੇ ਖਾਸ ਕਰਕੇ US ਦੇ ਵਿੱਚ ਕੈਂਸਰ ਹਾਰਟ ਡਿਜ਼ੀਜ਼ ਤੋਂ ਬਾਅਦ ਸਭ ਤੋਂ ਜ਼ਿਆਦਾ ਮੋਰਟੈਲਿਟੀ ਰੱਖਦਾ ਹੈ। ਇਹ ਖਬਰਾਂ ਅੱਗੇ ਆਉਣ ਦਾ ਮਤਲਬ ਕਿ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਟੈਕਨੋਲੋਜੀ ਨੂੰ ਲੈ ਕੇ ਕੈਂਸਰ ਡਿਟੈਕਸ਼ਨ ਅਤੇ ਹੋਰ ਟ੍ਰੀਟਮੈਂਟਸ ਦੇ ਲਈ ਪ੍ਰੋਗਰੈਸ ਹੋ ਰਿਹਾ ਹੈ। ਦਿਸ ਇਜ਼ ਸਮਥਿੰਗ ਜਿਹਨੂੰ ਸਮਝਣ ਲਈ ਪਹਿਲੇ ਸਾਨੂੰ ਥੋੜ੍ਹੀ ਜਿਹੀ उन स्टडीज़ उन टेस्ट्स बारे जानकारी पानी पैनी है जो ना कि सिर्फ इस टैक्नोलॉजी नूं वेखदे है कि किस तरह आर्टिफिशियल इंटैलीजेंस टैक्नोलॉजी कैंसर डिटैक्शन दे विच कुछ फर्क कुछ प्रोग्रेस लैके आ सकती है, बट उस चीज़ नूं भी वेखदे कि कित्थे तक टैक्नोलॉजी वर्सिस ह्यूमन डॉक्टर्स इफेक्टिव हन कैंसर डिटैक्शन दे विच। सो इन सारी चीज़ों नूं डिस्कस करन लई अज साडे नाल एक एक्सपर्ट जुड़ रहे हैं इस फील्ड दे विच। जॉइनिंग अस फ्रॉम मिशिगन an oncology professional, Dr. Geetika Kukreja। सब तो पहले Dr. Kukreja ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। Dr. Kukreja, it's such a pleasure to have you। ਤੁਸੀਂ ਸਾਡੀ ਕਮਿਊਨਿਟੀ ਦੇ ਵਿੱਚ ਐਕਟਿਵ ਹੋ, ਮਿਸ਼ੀਗਨ ਦੇ ਵਿੱਚ ਓਨਕੋਲੋਜੀ ਦੀ ਫੀਲਡ ਦੇ ਵਿੱਚ ਤੁਸੀਂ ਪ੍ਰੋਫੈਸ਼ਨਲੀ ਕੰਮ ਕਰ ਰਹੇ ਹੋ, ਐਂਡ ਦਿਸ ਇਜ਼ ਐਨ ਏਰੀਆ ਯੂ ਆਰ ਵੈਰੀ ਪੈਸ਼ਨੇਟ ਅਬਾਊਟ। ਸਾਡੀ ਗੱਲ ਕੈਂਸਰ ਰੇਟਸ ਨੂੰ ਲੈ ਕੇ ਪੰਜਾਬ ਬਾਰੇ ਵੀ ਹੋਈ ਹੈ ਅਤੇ ਇੱਥੇ US ਦੇ ਵਿੱਚ ਅਤੇ ਦੁਨੀਆ ਦੇ ਹੋਰ ਵੱਖ-ਵੱਖ ਮੁਲਕਾਂ ਦੇ ਵਿੱਚ ਕਿਸ ਤਰ੍ਹਾਂ ਕੈਂਸਰ ਡਿਟੈਕਸ਼ਨ ਤੇ ਟ੍ਰੀਟਮੈਂਟ ਦੇ ਵਿੱਚ ਪ੍ਰੋਗਰੈਸ ਹੋ ਰਿਹਾ ਉਹਨੂੰ ਲੈ ਕੇ ਵੀ ਗੱਲ ਹੋਈ ਹੈ। ਬਟ ਟੁਡੇ ਵੀ ਆਰ ਟਾਕਿੰਗ ਅਬਾਊਟ ਸਮਥਿੰਗ ਰੀਅਲੀ ਐਕਸਾਈਟਿੰਗ। ਇਹ ਜੋ ਕੁਝ ਹੈਡਲਾਈਨਸ ਰੀਸੈਂਟਲੀ ਸੁਣਨ ਨੂੰ ਮਿਲੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ, ਖਾਸ ਕਰਕੇ ਬ੍ਰੈਸਟ ਕੈਂਸਰ ਐਗਜ਼ਾਮੀਨੇਸ਼ਨਸ ਬਾਰੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਅੱਜ ਗੱਲ ਕਰਨਾ ਚਾਹੁੰਦੀ ਹਾਂ। ਸੋ ਫਰਸਟ ਆਫ ਆਲ ਡਾਕਟਰ, ਵਾਂਸ ਅਗੇਨ ਵੈਲਕਮ ਟੂ ਦ ਸ਼ੋ। ਐਂਡ ਅਗਰ ਅਸੀਂ ਸ਼ੁਰੂਆਤ ਦੇ ਵਿੱਚ ਤੁਹਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈ ਸਕਦੇ ਹਾਂ ਕਿ ਕੈਂਸਰ ਦਾ ਨਾਂ ਤਾਂ ਸਾਰਿਆਂ ਨੂੰ ਪਤਾ ਹੈ, ਬਟ ਬ੍ਰੈਸਟ ਕੈਂਸਰ is not something that is openly talked about or even treated amongst most women, let alone women of color ਜੋ ਸਾਡੀ ਕਮਿਊਨਿਟੀ ਦੀ ਜਾਂ ਹੋਰ ਮਾਈਨੋਰਿਟੀ ਕਮਿਊਨਿਟੀ ਦੀ ਔਰਤਾਂ ਹੈਗੀਆਂ ਉਹਨਾਂ ਦੇ ਵਿੱਚ ਕੇਸਿਸ ਅਤੇ ਇਹੋ ਜਿਹੇ ਸਟੈਟਿਸਟਿਕਸ ਹੋਰ ਵੀ ਵੱਧ ਜਾਂਦੇ ਹੈ। What is your high-level assessment about the growth in cancer statistics, especially in breast cancer, ਜਿਹਦੇ ਬਾਰੇ ਸ਼ਾਇਦ ਤੁਹਾਨੂੰ ਥੋੜੀ ਜ਼ਿਆਦਾ ਜਾਣਕਾਰੀ ਹੈਗੀ? ਹਾਂਜੀ, ਜੇ ਅਸੀਂ ਹੋਲ ਵਰਲਡ ਦੇ ਨੰਬਰਸ ਦੇਖੀਏ ਤੇ ਅੱਜ ਦੀ ਡੇਟ ਵਿੱਚ ਬ੍ਰੈਸਟ ਕੈਂਸਰ ਹੈਜ਼ ਦ ਹਾਈਐਸਟ chances of causing death in women। ਤੇ ਇੱਕ ਸਾਲ ਵਿੱਚ ਆਲਮੋਸਟ 2.5 ਮਿਲੀਅਨ ਕੇਸਿਸ ਬ੍ਰੈਸਟ ਕੈਂਸਰ ਦੇ ਡਿਟੈਕਟ ਹੁੰਦੇ ਨੇ ਤੇ ਆਲਮੋਸਟ 680,000 ਡੈਥਸ ਹੁੰਦੀਆਂ ਨੇ ਐਨੂਅਲੀ ਪੂਰੇ ਵਰਲਡ ਵਿੱਚ, ਜੇ ਅਸੀਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਨੰਬਰਸ ਨੂੰ ਦੇਖੀਏ। ਜਦ ਅਸੀਂ USA ਦੇ ਨੰਬਰਸ ਨੂੰ ਦੇਖਦੇ ਹਾਂ ਤੇ USA ਦੇ ਨੰਬਰਸ ਵਿੱਚ ਇੱਕ ਸਾਲ ਵਿੱਚ ਅਰਾਊਂਡ 260,000 ਕੇਸਿਸ ਡਿਟੈਕਟ ਹੁੰਦੇ ਨੇ ਤੇ ਉਨ ਕੇਸਿਸ ਵਿੱਚੋਂ ਇੱਕ ਸਾਲ 'ਚ ਅਰਾਊਂਡ 40,000 ਡੈਥਸ ਦੇ ਕੈਨ ਬੀ ਐਟਰੀਬਿਊਟਡ ਟੂ ਬ੍ਰੈਸਟ ਕੈਂਸਰ। ਤੇ USA ਵਿੱਚ ਐਕਚੁਅਲੀ ਜਿਹੜੇ ਮਾਈਨੋਰਿਟੀ ਪੋਪੂਲੇਸ਼ਨਸ ਨੇ ਉਹਨਾਂ ਦੇ ਵਿੱਚ ਇੰਡੀਅਨਸ ਦੀ ਪੋਪੂਲੇਸ਼ਨ ਬਹੁਤ ਜ਼ਿਆਦਾ ਸਟੱਡੀਡ ਹਲੇ ਨਹੀਂ ਹੈਗੀ ਹੈ, ਬਟ ਜਿਹੜੀਆਂ ਅਦਰ ਮਾਈਨੋਰਿਟੀਜ਼ ਨੇ ਤੇ ਉਹਨਾਂ ਵਿੱਚ ਬ੍ਰੈਸਟ ਕੈਂਸਰ ਦਾ ਡਾਇਗਨੋਸਿਸ ਤੇ ਬਿਕੋਜ਼ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਉਹ ਟ੍ਰੀਟਮੈਂਟ ਨਹੀਂ ਲੈ ਪਾਉਂਦੇ ਨੇ ਤੇ ਉਹਨਾਂ ਦੀ ਮੋਰਟੈਲਿਟੀ ਥੋੜ੍ਹੀ ਜ਼ਿਆਦਾ ਹੈ। ਤੇ ਜੇ ਅਸੀਂ ਵੈਸਟਰਨ ਕੰਟਰੀਜ਼ ਨੂੰ ਤੇ ਇੰਡੀਆ ਨੂੰ ਕੰਪੇਅਰ ਕਰੀਏ ਤੇ ਇਨਸੀਡੈਂਸ ਆਫ ਬ੍ਰੈਸਟ ਕੈਂਸਰ ਥੋੜ੍ਹਾ ਜਿਹਾ ਘੱਟ ਹੈ ਇੰਡੀਆ ਵਿੱਚ, ਬਟ ਜਿੱਦਾਂ ਅਸੀਂ ਇੱਧਰ ਮਾਈਗ੍ਰੇਟ ਹੋ ਰਹੇ ਹਾਂ ਤੇ ਜਿੱਦਾਂ ਕਲਚਰਲ ਡਿਫਰੈਂਸਿਸ, ਡਾਇਟ, ਵੇਟ ਤੇ ਸਾਡੇ ਲਾਈਫ ਸਟਾਈਲ ਚੋਇਸਿਸ ਜਿੱਦਾਂ ਵੈਸਟਰਨਾਈਜ਼ ਹੋ ਰਹੀਆਂ ਨੇ ਤੇ second generation, third generation migrants which from India, the numbers are very similar to what we see in USA ਤੇ numbers ਜਿੱਦਾਂ ਵੱਧ ਰਹੇ ਨੇ breast cancer detection ਦੇ ਤੇ ਤਾਂ ਹੀ I would highly stress that for our population, for ਸਾਰੇ Indians ਨੂੰ breast cancer screening ਕਰਾਣੀ ਬਹੁਤ ਜ਼ਰੂਰੀ ਹੈ।
ਜੀ ਡਾਕਟਰ ਕੁਕਰੇਜਾ, ਜਿੱਥੇ ਤੱਕ ਸਕਰੀਨਿੰਗ ਦੀ ਗੱਲ ਆਉਂਦੀ ਹੈ ਖਾਸ ਕਰਕੇ US ਦੇ ਵਿੱਚ, ਇਹ ਕਾਫੀ ਇੱਕ ਕੰਟੈਂਸ਼ੀਅਸ ਕੰਟਰੋਵਰਸ਼ੀਅਲ ਟੌਪਿਕ ਖਾਸ ਕਰਕੇ ਰੀਸੈਂਟਲੀ ਬਣਿਆ ਹੋਇਆ ਹੈ, ਜਿੱਥੇ USA ਦੇ ਵਿੱਚ ਔਰਤਾਂ ਦੀ ਹੈਲਥ ਐਕਸੈਸ ਨੂੰ ਅਤੇ ਰੀਪਰੋਡਕਟਿਵ ਰਾਈਟਸ ਨੂੰ ਪੋਲੀਟਿਕਲੀ ਕਾਫੀ ਚੈਲੰਜ ਕੀਤਾ ਜਾ ਰਿਹਾ ਹੈ। ਉੱਥੇ ਇਨ ਅ ਕੰਟਰੀ ਜਿੱਥੇ ਹੈਲਥ ਕੇਅਰ, ਓਬਾਮਾ ਕੇਅਰ ਜਾਂ ਅਫੋਰਡੇਬਲ ਹੈਲਥ ਕੇਅਰ ਨੂੰ ਲੈ ਕੇ there's all different types of options available to people. When it comes to mammograms, though, this is something that only recently sanu ਮੈਸੇਜਿੰਗ ਸੁਣਨ ਨੂੰ ਮਿਲੀ ਹੈ ਕਿ ਮੈਮੋਗ੍ਰਾਮਸ ਇੱਕ ਔਰਤ ਨੂੰ ਇੱਕ ਉਮਰ ਤੋਂ ਬਾਅਦ ਰੈਗੂਲਰਲੀ ਕਰਾਉਣੇ ਚਾਹੀਦੇ ਹੈ। ਦਿਸ ਮੈਸੇਜਿੰਗ ਸੀਮਸ ਲੌਂਗ ਓਵਰਡਿਊ। ਜਿੱਥੇ ਤੱਕ ਇਹੋ ਜਿਹੇ ਟੈਸਟਸ ਦੀ ਗੱਲ ਆਉਂਦੀ ਹੈ, what kind of numbers are we looking at? ਕਿੰਨੇ ਕੁ ਔਰਤਾਂ ਇੱਕ ਉਮਰ ਤੋਂ ਬਾਅਦ ਇਹ ਡਿਟੈਕਸ਼ਨ ਟੈਸਟਸ ਕਰਾ ਰਹੀਆਂ, ਕਿੰਨੇ ਕੁ ਕਰਾਉਣੀਆਂ ਚਾਹੀਦੀਆਂ, ਕਿੰਨੇ ਕੁ ਨੰਬਰਸ ਹੋਣੇ ਚਾਹੀਦੇ? what are you seeing there? ਤੇ CDC ਦੇ ਨੰਬਰਸ ਨੂੰ ਅਸੀਂ ਜੇ ਦੇਖੀਏ 2019 ਵਿੱਚ, ਤੇ ਅਰਾਊਂਡ 67.5% ਲੇਡੀਜ਼ ਜਿਹੜੀਆਂ ਨੇ 40 ਇਅਰਸ ਤੋਂ ਅਬਵ ਏਜ ਦੀ, ਉਹਨਾਂ ਦੀ ਬ੍ਰੈਸਟ ਕੈਂਸਰ ਸਕਰੀਨਿੰਗ ਹੋਈ ਹੈ। ਬਟ ਜਦ ਅਸੀਂ USA ਵਿੱਚ ਰੇਸ ਤੇ ਉਹ ਵਾਲੇ ਡੇਟਾ ਕਲੈਕਟ ਕਰਦੇ ਹਾਂ ਜਿਹਨੂੰ ਡੈਮੋਗ੍ਰਾਫਿਕਸ ਕਹਿੰਦੇ ਨੇ, ਅਨਫੋਰਚੂਨੇਟਲੀ ਉਹਦੇ ਵਿੱਚ ਕੋਈ ਆਪਸ਼ਨ ਨਹੀਂ ਹੈ ਹਲੇ ਜਿੱਧਰ ਸਪੈਸੀਫਿਕਲੀ ਸਾਊਥ ਈਸਟ ਏਸ਼ੀਅਨਸ ਦਾ ਡਾਕੂਮੈਂਟੇਸ਼ਨ ਹੁੰਦੀ ਹੈ। ਤੇ ਉਹਦੇ ਵਿੱਚ I am not sure how many Indians have had the screening, but overall 67% ladies above the age of 40 have had screening. Wow. Yes. So, and that number has significantly increased in the last 10 years, which is a very good thing. But we encourage that all women above the age of 40, they ਉਹਨਾਂ ਨੂੰ screening ਕਰਾਣੀ ਜ਼ਰੂਰੀ ਹੈ। ਜੀ ਸੋ ਡਾਕਟਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਨਵੀਂ ਐਕਸਾਈਟਿੰਗ ਟੈਕਨੋਲੋਜੀ ਬਾਰੇ ਗੱਲ ਕਰ ਰਹੇ ਹਾਂ, ਬਟ ਦਿਸ ਮੈਮੋਗ੍ਰਾਮ ਕੁਐਸਚਨ, ਰਾਈਟ, ਅਸੀਂ ਇਸ ਇੱਕ ਕੈਂਸਰ ਦੇ ਇਸ ਟੈਸਟ ਬਾਰੇ ਜਦੋਂ ਡਿਸਕਸ਼ਨ ਕਰਦੇ ਹਾਂ, specifically here there is room for error, right? and ਜੋ ਇਹ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਡਿਟੈਕਸ਼ਨ ਲਈ, some of the headlines are ਉਹਨਾਂ ਦਾ ਇਹ ਮੈਸੇਜ ਲੱਗਦਾ ਹੈ ਕਿ ਇਹ ਡਾਕਟਰਸ ਲਾਈਕ ਹਿਊਮਨ ਡਾਕਟਰਸ ਤੋਂ ਵੀ ਵੱਧ ਚੜ੍ਹ ਕੇ ਇਹ ਟੈਕਨੋਲੋਜੀ ਡਾਇਗਨੋਸ ਕਰ ਪਾ ਰਹੀ ਹੈ, ਡਿਟੈਕਟ ਕਰ ਪਾ ਰਹੀ ਹੈ, ਕੈਂਸਰ ਦੇ ਟ੍ਰੀਟਮੈਂਟ ਨੂੰ ਹੋਰ ਛੇਤੀ ਸ਼ੁਰੂ ਕਰ ਪਾ ਰਹੀ ਹੈ, ਰਾਈਟ? ਸੋ ਆਬਵੀਅਸਲੀ ਐਜ਼ ਅ ਡਾਕਟਰ ਵਰਕਿੰਗ ਇਨ ਦ ਫੀਲਡ, ਆਈ ਐਮ ਸ਼ੋਰ ਤੁਹਾਡੇ ਕੁਝ ਵਿਚਾਰ ਇਸ ਚੀਜ਼ ਉੱਤੇ ਹੋਣੇ ਹੈ, ਬਟ ਬਿਫੋਰ ਵੀ ਗੈਟ ਇਨਟੂ ਦੈਟ, ਆਈ ਵਾਂਟ ਟੂ ਲਰਨ ਅਬਾਊਟ ਮੈਮੋਗ੍ਰਾਮਸ ਟੈਸਟਸ ਐਂਡ ਇਹੋ ਜਿਹੇ ਜੋ ਡਿਟੈਕਸ਼ਨ ਟੈਸਟਸ ਹੁੰਦੇ ਹੈ। ਹਰ ਇੱਕ ਕੈਂਸਰ ਦੇ ਵੱਖਰੇ ਟੈਸਟ ਹੁੰਦੇ ਹੈ, ਵੱਖਰੇ ਤਰੀਕਿਆਂ ਦੇ ਨਾਲ ਫੜਨਾ ਪੈਂਦਾ ਹੈ, ਪਰ ਅੱਜ ਮੈਂ ਥੋੜ੍ਹੀ ਜਿਹੀ ਇਸ ਏਰੀਆ ਬਾਰੇ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਸਮਾਂ ਆ ਰਿਹਾ ਹੈ। ਡਾਕਟਰ ਕੁਕਰੇਜਾ, ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਆਈ ਵਾਂਟ ਟੂ ਲਰਨ ਅਬਾਊਟ ਥੀਸ ਟੈਸਟ। ਵਿਊਅਰਸ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ ਇਸ ਨਵੀਂ ਟੈਕਨੋਲੋਜੀ ਨੂੰ ਲੈ ਕੇ, ਕੈਂਸਰ ਡਿਟੈਕਸ਼ਨ ਅਤੇ ਟ੍ਰੀਟਮੈਂਟ 'ਤੇ ਕੀ ਫ਼ਰਕ ਅਸੀਂ ਵੇਖ ਸਕਦੇ ਹਾਂ, ਇਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਉਸ ਪਾਰ। ਕੈਂਸਰ ਇੱਕ ਇਹੋ ਜਿਹਾ ਲਫ਼ਜ਼ ਹੈਗਾ ਜਿਹਨੂੰ ਸੁਣ ਕੇ ਇੱਦਾਂ ਲੱਗਦਾ ਹੈ ਕਿ ਹੁਣ ਕੀ ਹੋਏਗਾ, ਜ਼ਿੰਦਗੀ ਅੱਗੇ ਕਿਸ ਤਰ੍ਹਾਂ ਵਧੇਗੀ। ਅਗਰ ਤੁਸੀਂ ਕਿਸੇ ਨੂੰ ਜਾਣਦੇ ਹੋ ਜਿਨ੍ਹਾਂ ਨੂੰ ਕੈਂਸਰ ਹੁੰਦਾ ਹੈ, ਜਾਂ ਅਗਰ ਤੁਹਾਡੇ ਆਪਣਾ ਕੋਈ ਪਰਸਨਲ ਐਕਸਪੀਰੀਅੰਸ ਹੈਗਾ, ਯੂਜੂਅਲੀ ਇਸ ਲਫ਼ਜ਼ ਦੇ ਨਾਲ ਇੱਕ ਹੋਪਲੈਸਨੈਸ ਜੁੜੀ ਹੁੰਦੀ ਹੈ ਕਿ ਇਹ ਕੋਈ ਇੱਕ ਡੈਥ ਸੈਂਟੈਂਸ ਤਾਂ ਨਹੀਂ ਦਿੱਤਾ ਗਿਆ। ਐਂਡ ਆਫ ਕੋਰਸ ਜਦੋਂ ਵੀ ਇਸ ਏਰੀਆ ਦੇ ਵਿੱਚ ਕੋਈ ਪ੍ਰੋਗਰੈਸ ਹੁੰਦਾ ਹੈ, ਕੋਈ ਟੈਕਨੋਲੋਜੀ ਜਾਂ ਮੈਡੀਸਨ ਜਾਂ ਸਾਇੰਸ ਨੂੰ ਲੈ ਕੇ ਵੱਡੀ ਡਿਸਕਵਰੀ ਹੁੰਦੀ ਹੈ, ਇਹ ਸਾਡੇ ਸਾਰਿਆਂ ਲਈ ਇੱਕ ਸੈਲੀਬ੍ਰੇਸ਼ਨ ਦਾ ਕੌਜ਼ ਬਣ ਜਾਂਦਾ ਹੈ। ਸੋ ਰੀਸੈਂਟਲੀ ਜਦੋਂ ਆਰਟੀਕਲ ਸਾਨੂੰ ਇਹ ਦੱਸਦੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਕੈਂਸਰ ਅਤੇ ਇਸ ਮੈਡੀਸਨ ਦੇ ਫੀਲਡ ਦੇ ਵਿੱਚ ਵੀ ਪ੍ਰੋਗਰੈਸ ਹੋ ਰਿਹਾ, ਇਸ ਸਟੋਰੀ ਨੂੰ ਕਵਰ ਕਰਨਾ, ਇਹਦੇ ਬਾਰੇ ਬੈਕਗਰਾਊਂਡ ਸਮਝਣਾ ਸਾਡੇ ਲਈ ਬਹੁਤ
ਅਹਿਮ ਬਣ ਜਾਂਦਾ ਹੈ। ਸੋ ਅੱਜ ਇਸ ਮੁੱਦੇ ਦੇ ਵਿੱਚ ਅਸੀਂ ਇਸ ਸਟੋਰੀ ਨੂੰ ਕਵਰ ਕਰ ਰਹੇ ਹਾਂ। ਸਾਡੇ ਨਾਲ ਅੰਕੋਲੋਜੀ ਪ੍ਰੋਫੈਸ਼ਨਲ ਡਾਕਟਰ ਗੀਤਿਕਾ ਕੁਕਰੇਜਾ ਜੁੜੇ ਹੋਏ ਹਨ ਮਿਸ਼ੀਗਨ ਤੋਂ। ਡਾਕਟਰ ਕੁਕਰੇਜਾ, ਤੁਸੀਂ ਇੱਕ oncologist ਹੋ, you work with cancer. Before we get into ਜੋ ਅੱਜ ਦਾ ਮੁੱਦਾ ਹੈਗਾ, ਅੱਜ ਦੀ ਸਟੋਰੀ ਹੈ, what made you get into the field and ਤੁਹਾਡਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ ਹੈ? ਅਗਰ ਅਸੀਂ ਇੱਕ ਪਰਸਨਲ ਤੌਰ ਤੇ ਕੈਂਸਰ ਡਾਇਗਨੋਸਿਸ ਬਾਰੇ ਗੱਲ ਕਰੀਏ, what kind of experiences have you had with individuals? ਮੈਂ ਕੈਂਸਰ ਫੀਲਡ ਵਿੱਚ ਆਉਣ ਲਈ ਮੇਰਾ ਮੇਨ ਰੀਜ਼ਨ ਸੀ ਬਿਕੋਜ਼ ਜਦ ਮੈਂ ਇੰਡੀਆ 'ਚ ਸੀ ਤੇ ਮੇਰੇ ਫੈਮਿਲੀ ਮੈਂਬਰ, ਵੈਰੀ ਕਲੋਜ਼ ਫੈਮਿਲੀ ਮੈਂਬਰ, ਉਹਨਾਂ ਨੂੰ ਬ੍ਰੈਸਟ ਕੈਂਸਰ ਡਾਇਗਨੋਸ ਹੋਇਆ ਸੀ। ਤੇ ਇੰਡੀਆ ਵਿੱਚ ਇਨ ਦ 80s ਬਹੁਤ ਹੀ ਘੱਟ ਆਪਸ਼ਨ ਸੀਗੀਆਂ ਤੇ ਮੈਂ ਤਦ ਤੋਂ ਹੀ ਸੋਚਦੀ ਸੀ ਕਿ ਮੈਂ ਇਸ ਪ੍ਰੋਫੈਸ਼ਨ ਬਾਰੇ ਮੋਰ ਜਾਣਨਾ ਚਾਹੁੰਦੀ ਹਾਂ ਤੇ ਮੈਂ ਕਮਿਊਨਿਟੀ ਨੂੰ ਹੈਲਪ ਕਰਨਾ ਚਾਹੁੰਦੀ ਹਾਂ ਤੇ ਤਾਂ ਮੈਂ ਇਸ ਪ੍ਰੋਫੈਸ਼ਨ ਵਿੱਚ ਆਈ। ਹੁਣ ਮੈਂ USA 'ਚ ਪ੍ਰੈਕਟਿਸ ਕਰਨ ਦੇ ਬਾਅਦ ਮੈਨੂੰ ਲੱਗਦਾ ਹੈ ਫਰੋਮ ਮਾਈ ਐਕਸਪੀਰੀਅੰਸ ਦੈਟ ਬ੍ਰੈਸਟ ਕੈਂਸਰ ਇੱਕ ਐਸਾ ਕੈਂਸਰ ਹੈ ਜਿਹੜਾ ਕਿ ਬਹੁਤ ਹੀ ਕਾਮਨ ਹੈ। ਇਨ ਅ ਲਾਈਫ ਟਾਈਮ 8 ਵੂਮਨ ਵਿੱਚੋਂ ਇੱਕ ਵੂਮਨ ਨੂੰ, ਇੱਕ ਜਨਾਨੀ ਨੂੰ ਬ੍ਰੈਸਟ ਕੈਂਸਰ ਹੋਣ ਦਾ ਲਾਈਫ ਟਾਈਮ ਰਿਸਕ ਹੈ। ਤੇ ਬ੍ਰੈਸਟ ਕੈਂਸਰ ਇੱਕ ਇੱਦਾਂ ਦਾ ਕੈਂਸਰ ਵੀ ਹੈ ਜੇ अर्ली स्टेजेस ਵਿੱਚ ਡਿਟੈਕਸ਼ਨ ਹੋਏ ਤੇ ਇਹਦਾ ਕਿਉਰ ਰੇਟ, ਮਤਲਬ ਕਿ ਅਸੀਂ ਜੜੋਂ ਇਹਨੂੰ ਖਤਮ ਕਰ ਸਕਦੇ ਹਾਂ ਤੇ ਇਹ ਦੁਬਾਰਾ ਨਾ ਆਏ ਤੇ ਲਾਈਫ ਤੇ ਇਹਦਾ ਕੋਈ ਅਸਰ ਨਾ ਪੜੇ, ਉਹ ਬਹੁਤ ਹਾਈ ਹੈ। ਤੇ ਤਾਂ ਹੀ ਮੋਸਟ ਕੰਟਰੀਜ਼ USA, UK ਐਂਡ ਯੂਰਪ, ਉਹਨਾਂ ਵਿੱਚ ਬਹੁਤ ਹੀ ਰੋਬਸਟ ਸਕਰੀਨਿੰਗ ਪ੍ਰੋਗਰਾਮ ਹੈ ਬ੍ਰੈਸਟ ਕੈਂਸਰ ਦਾ, ਤਾਂ ਕਿ ਅਸੀਂ अर्ली ਬ੍ਰੈਸਟ ਕੈਂਸਰ ਨੂੰ ਡਿਟੈਕਟ ਕਰ ਸਕੀਏ ਤੇ ਅਸੀਂ ਹੈਲਪ ਕਰ ਸਕੀਏ। ਤੇ ਇੱਕ ਬਹੁਤ ਵੱਡੀ ਸਟੱਡੀ ਪਬਲਿਸ਼ ਹੋਈ 2019 ਵਿੱਚ, ਜਿਹਦੇ ਵਿੱਚ ਇਹ ਪ੍ਰੂਵ ਹੁੰਦਾ ਹੈ ਕਿ ਜਿਹੜੀ ਲੇਡੀਜ਼ ਐਵਰੀ ਈਅਰ ਬ੍ਰੈਸਟ ਕੈਂਸਰ ਸਕਰੀਨਿੰਗ ਕਰਾਉਂਦੀਆਂ ਨੇ ਤੇ ਉਹਨਾਂ ਦੀ ਲਾਈਕ ਮੋਰਟੈਲਿਟੀ 60% ਘੱਟ ਹੁੰਦੀ ਹੈ ਜੇ ਉਹਨਾਂ ਨੂੰ ਬ੍ਰੈਸਟ ਕੈਂਸਰ ਡਿਟੈਕਟ ਹੋਏ, ਬਿਕੋਜ਼ ਇਟ ਇਜ਼ ਡਿਟੈਕਟਡ ਐਟ ਅ ਮਚ अर्ਲੀਅਰ ਸਟੇਜ ਐਂਡ ਚਾਂਸ ਆਫ ਕਿਉਰ ਇਜ਼ ਮਚ ਮੋਰ, ਉਸ ਟਾਈਮ ਤੇ ਬਹੁਤ ਜ਼ਿਆਦਾ ਹੁੰਦਾ ਹੈ। ਤੇ in the last couple of years mammogram ਦੀ techniques ਬਹੁਤ improve ਹੋ ਗਈਆਂ ਨੇ। every day more and more technology and research, like you had mentioned, that it is growing exponentially. Because of that ਅੱਜ possible ਹੈ ਕਿ ਅਸੀਂ ਜਿਹੜੇ ਕੈਂਸਰਸ ਅਸੀਂ ਅੱਜ ਤੋਂ ਕੁਝ ਸਾਲ ਪਹਿਲੇ ਮੈਮੋਗ੍ਰਾਮਸ ਤੇ ਨਹੀਂ ਡਿਟੈਕਟ ਕਰ ਪਾਉਂਦੇ ਸੀ, ਹੁਣ ਅਸੀਂ ਕਰ ਪਾਉਂਦੇ ਹਾਂ। ਬਟ ਲਾਈਕ ਐਵਰੀ ਟੈਸਟ, ਮੈਮੋਗ੍ਰਾਮ ਦਾ ਵੀ ਇੱਕ ਲਿਮਿਟੇਸ਼ਨ ਹੈ ਤੇ ਅਸੀਂ ਟੈਕਨੋਲੋਜੀ ਨਾਲ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ MRI ਬ੍ਰੈਸਟ ਜਿਹੜਾ ਹੈ ਉਹ ਮੈਮੋਗ੍ਰਾਮ ਤੋਂ ਥੋੜਾ ਬੈਟਰ ਹੈ ਤੇ ਹੁਣ ਇਹ ਨਵੀਂ ਟੈਕਨੋਲੋਜੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਜਿਹੜੀ ਬਹੁਤ ਸਾਰੀ ਹੋਰ ਫੀਲਡਸ ਵਿੱਚ ਵੀ ਯੂਜ਼ ਹੋ ਰਹੀ ਹੈ ਤੇ ਉਹ ਸਟੱਡੀ ਹੋ ਰਹੀ ਹੈ ਕਿ ਕਿੱਦਾਂ ਅਸੀਂ ਇਸ ਕੈਂਸਰ ਡਿਟੈਕਸ਼ਨ ਨੂੰ improve ਕਰ ਸਕੀਏ with incorporation of artificial intelligence. ਜੀ, I'm so glad, Dr. Kukreja, that ਤੁਸੀਂ ਇਸ ਪਾਸੇ ਗੱਲ ਨੂੰ ਲੈ ਕੇ ਗਏ ਕਿ ਕਿਸ ਤਰ੍ਹਾਂ ਇਹਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ। I want to go a little further back even, because ਹੁਣ ਇਹ ਸਟੱਡੀਜ਼ ਕੁਝ ਸਮੇਂ ਲਈ ਅਵੇਲੇਬਲ ਹੋਈਆਂ ਹਨ, ਖਾਸ ਕਰਕੇ ਪ੍ਰੋਫੈਸ਼ਨਲਸ ਲਈ। You may be looking at this information for much longer now, but ਇਹ ਜੋ ਆਰਟੀਫਿਸ਼ੀਅਲ ਇੰਟੈਲੀਜੈਂਸ, ਇਸ ਟੈਕਨੋਲੋਜੀ ਦਾ ਕੈਂਸਰ ਡਿਟੈਕਸ਼ਨ ਅਤੇ ਟ੍ਰੀਟਮੈਂਟ ਦੇ ਵਿੱਚ ਇਸਤੇਮਾਲ ਕਰਨਾ, ਇਹ ਕਿਸ ਤਰ੍ਹਾਂ ਸ਼ੁਰੂ ਹੋਇਆ ਤੇ ਕਿੱਥੇ ਤੱਕ ਹਾਲੇ ਰਿਸਰਚ ਅਤੇ ਟੈਸਟਿੰਗ ਇਸ ਏਰੀਆ ਦੇ ਵਿੱਚ ਕਿੱਥੇ ਤੱਕ ਪਹੁੰਚੀ ਹੋਈ ਹੈ? ਐਂਡ ਹਾਊ ਲੌਂਗ ਡੂ ਯੂ ਥਿੰਕ ਇਟ ਵਿਲ ਬੀ ਬਿਫੋਰ ਇਹ ਇੱਕ ਨਾਰਮਲ ਪ੍ਰੋਸੀਜਰ ਮੰਨਿਆ ਜਾਂਦਾ ਹੈ ਐਂਡ ਨਾਟ ਸਮਥਿੰਗ ਦੈਟ ਇਜ਼ not available to most people? ਹਾਂਜੀ, ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਐਕਚੁਅਲੀ
आई वुड से 2019 तो बहुत ज़्यादा यूज़ हो रही है. इनफैक्ट लाइक almost 4% of all publications in science have studied Wow. something in artificial intelligence. Wow. ਤੇ in the field of medicine I would say ਕਿ ਸਭ ਤੋਂ ਜ਼ਿਆਦਾ ਜਿਹੜਾ ਇਹਦਾ ਯੂਜ਼ ਅਸੀਂ ਦੇਖ ਰਹੇ ਹਾਂ ਕਿ ਹੈਲਪ ਕਰ ਸਕਦਾ ਹੈ, ਜਿੱਦਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਪੈਟਰਨ ਰੈਕਗਨੀਸ਼ਨ ਤੇ ਕੰਮ ਕਰਦਾ ਹੈ. ਜਿੱਦਾਂ ਅਲੈਕਸਾ, ਸੀਰੀ, ਯੂ نو ਲਾਈਕ ਹਮ ਅਸੀਂ ਇਨਪੁਟ ਕਰਦੇ ਹਾਂ ਬਹੁਤ ਸਾਰੀ ਇਮੇजेस ਜਿਹੜੀਆਂ ਪਹਿਲੇ ਜੀ ਲੈਟਸ ਸੇ ਇਨ let's say in mammograms, ਹਾਂਜੀ ਤੇ ਉਹ thousands images ਜਿਹੜੀਆਂ ਪਹਿਲੇ ਰੇਡੀਓਲੋਜਿਸਟ ਨੇ ਪੜ੍ਹੀਆਂ ਹੋਈਆਂ ਨੇ ਤੇ ਉਹ ਪੈਥੋਲੋਜੀ ਨਾਲ ਪ੍ਰੂਵਨ ਹੈ ਕਿ ਉਹ ਕੈਂਸਰ ਹੈ, ਤੇ ਇੱਕ ਉਹ ਕੰਪਿਊਟਰ ਦੇ ਸਿਸਟਮ ਵਿੱਚ ਲੋਡ ਕਰੀ ਜਾਂਦੀ ਹੈ ਤੇ ਕੰਪਿਊਟਰ ਦੀ ਐਲਗੋਰਿਦਮਸ ਨਾਲ ਕੰਪਿਊਟਰ ਲਰਨਸ ਕਿ ਕਿਹੜੀ ਇਮੇजेस ਨੂੰ ਉਹਨੂੰ ਨਾਰਮਲ ਕਹਿਣਾ ਹੈ ਤੇ ਕਿਹੜੀ ਇਮੇजेस ਨੂੰ ਉਹਨੇ ਐਬਨੋਰਮਲ ਕਹਿਣਾ ਹੈ. ਓਕੇ Same thing is also used in looking at pathology slides, like ਜਿਹੜੀ biopsy ਦੀ slides ਹੁੰਦੀਆਂ ਨੇ ਤੇ ਉਹਦੇ ਵਿੱਚ ਵੀ ਇਹਦਾ artificial intelligence ਦਾ use ਹਲੇ study ਹੋ ਰਿਹਾ ਹੈ. ਤੇ diabetic retinopathy ਦੀ pictures ਤੇ ਮੇਨਲੀ ਐਦਾਂ ਦੀਆਂ ਚੀਜ਼ਾਂ ਜਿਹਦੇ ਵਿੱਚ ਅਸੀਂ ਐਜ਼ ਹਿਊਮਨਸ ਕੰਪਿਊਟਰ ਨੂੰ ਫੀਡ ਕਰ ਸਕਦੇ ਹਾਂ ਇਮੇजेस ਤੇ ਲਾਈਕ ਲੇਬਲ ਕਰ ਸਕਦੇ ਹਾਂ ਅਸੀਂ ਤੇ ਉਹ ਇੱਕ ਐਲਗੋਰਿਦਮ ਨੂੰ ਬਣਾ ਸਕਦਾ ਹੈ ਤੇ ਇਟ ਲਰਨਸ ਬੇਸਡ ਔਨ more and more it does. Gee, that was a very nice and oversimplified explanation, which we love. कि किस तरह ये technology या ये software ये सीख रहा है कि किस तरह कैंसर ਨੂੰ डिटेक्ट ਅਸੀਂ ਕਰ ਸਕਦੇ ਹਾਂ. And of course, machine learning is very different than human learning. ਜਿੱਥੇ ਇੱਕ ਇਨਸਾਨ ਨੂੰ 18 ਸਾਲ ਲੱਗ ਜਾਂਦੇ ਆ ਸਿਰਫ ਆਪਣੀ ਬੇਸਿਕ ਸਕੂਲਿੰਗ ਕਰਨ ਲਈ, ਇੱਕ ਮਸ਼ੀਨ ਲਈ, ਇੱਕ ਸੌਫਟਵੇਅਰ ਲਈ ਉਹ ਟਾਈਮ ਫਰੇਮ ਬਹੁਤ ਘੱਟ ਹੈ. ਸੋ ਜਦੋਂ ਅਸੀਂ ਇਨ ਸਟੱਡੀਜ਼ ਦੀ ਗੱਲ ਕਰਦੇ ਹਾਂ, what are some of the big milestones ਜੋ ਇਸ ਹਾਲੇ ਤੱਕ ਰੀਚ ਕੀਤੇ ਗਏ ਹੈ ਜਿੱਥੇ ਤੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੈਂਸਰ ਦੀ ਗੱਲ ਉੱਠਦੀ ਹੈ? How far have we come, in the medical field with this technology being used in this way? There was a big study. UK ਦੇ ਕੈਂਸਰ ਸਕਰੀਨਿੰਗ ਨੇ ਉਹ ਫੰਡਿੰਗ ਕੀਤੀ ਸੀ 2019 ਵਿੱਚ ਉਹ ਪਬਲਿਸ਼ ਹੋਈ ਸੀ, ਜਿੱਧਰ ਸਾਇੰਟਿਸਟ ਨੇ ਆਲਮੋਸਟ 23 ਸਟੱਡੀਜ਼ ਜਿਹੜੀਆਂ ਵੀ ਬ੍ਰੈਸਟ ਕੈਂਸਰ अर्ਲੀ ਡਿਟੈਕਸ਼ਨ ਆਫ ਕੈਂਸਰ ਲਈ ਜਿਹੜੀਆਂ ਵੀ ਸਟੱਡੀਜ਼ ਪਬਲਿਸ਼ ਹੋਈਆਂ ਸੀ ਉਹਨਾਂ ਨੂੰ ਇਨ ਡੀਟੇਲ ਡੈਪਥ ਵਿੱਚ ਸਟੱਡੀ ਕੀਤਾ. ਤੇ I would say at this point ਇੰਨਾ data ਨਹੀਂ ਹੈਗਾ to 100% say that artificial intelligence ਜਿਹੜੀ ਹੈ ਉਹ radiologist ਤੋਂ better ਹੈ. In fact ਜਿਹੜੀਆਂ newer studies ਨੇ ਉਹ ਕਾਫੀ ਕੁਐਸਚਨ ਉਠਾਉਂਦੀਆਂ ਨੇ ਉਸ ਤੇ ਕਿ at this point artificial intelligence cannot replace radiologists. ਉਹ ਡਾਕਟਰਸ ਨੂੰ ਰਿਪਲੇਸ ਨਹੀਂ ਕਰ ਸਕਦਾ ਹੈ, ਬਟ ਡਾਕਟਰਸ ਉਹਦੀ ਹੈਲਪ ਜ਼ਰੂਰ ਲੈ ਸਕਦੇ ਨੇ. ਲਾਈਕ ਵਿਦ ਆਰਟੀਫਿਸ਼ੀਅਲ ਇੰਟੈਲੀਜੈਂਸ ਐਂਡ ਇੱਕ ਪ੍ਰੋਫੈਸ਼ਨਲ ਡਾਕਟਰ ਦੀ ਕੰਬਾਈਨਡ ਨੌਲੇਜ ਨਾਲ ਅਸੀਂ ਮੋਰ ਕੇਸਿਸ अर्ਲੀਅਰ ਡਿਟੈਕਟ ਕਰ ਸਕਦੇ ਹਾਂ. ਸਪੀਡ ਵੱਧ ਸਕਦੀ ਹੈ ਡਿਟੈਕਸ਼ਨ ਦੀ, ਬਿਕੋਜ਼ ਜਿੱਦਾਂ ਮੈਮੋਗ੍ਰਾਮ ਉਹ 2 ਰੇਡੀਓਲੋਜਿਸਟ ਨੂੰ ਪੜ੍ਹਨਾ ਪੈਂਦਾ ਹੈ. ਤੇ ਜੇ ਕੁਝ ਮਾਡਲਸ ਵਿੱਚ ਉਹਨਾਂ ਨੇ ਜਿੱਦਾਂ ਮੈਮੋਗ੍ਰਾਮ ਹੋਇਆ ਤੇ ਸਭ ਤੋਂ ਪਹਿਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲਾ ਪ੍ਰੋਗਰਾਮ ਉਸ ਮੈਮੋਗ੍ਰਾਮ ਨੂੰ ਫਰਸਟ ਰੀਡ ਕਰਦਾ ਹੈ ਤੇ ਉਹ ਮਾਰਕ ਕਰ ਦਿੰਦਾ ਹੈ ਏਰੀਆਜ਼ ਦੈਟ ਇਹ ਵਾਲਾ ਏਰੀਆ 95% ਚਾਂਸ ਹੈ ਕਿ ਇਹ ਕੈਂਸਰ ਹੋ ਸਕਦਾ ਹੈ, ਇਹ ਵਾਲਾ ਏਰੀਆ ਇਹ ਇੰਨੇ % ਚਾਂਸ ਹੋ ਸਕਦਾ ਹੈ ਕਿ ਇਹ ਕੈਂਸਰ ਹੈ. then second read radiologist ਕਰਦਾ ਹੈ ਤੇ ਉਹ ਉਨ specific areas ਨੂੰ very quickly assess ਕਰ ਸਕਦਾ ਹੈ ਤੇ final determination radiologist ਕਰਦਾ ਹੈ. I feel at this time that might be the best use.
जी with the given data. But जी आगे आगे we never know. आज तो 10 साल बाद we might be having a totally different conversation. I mean, once again, right? 10 ਸਾਲਾਂ ਬਾਅਦ ਜੋ ਟੈਕਨੋਲੋਜੀ ਜਿਸ ਤੇਜ਼ੀ ਦੇ ਨਾਲ ਵੱਧ ਰਹੀ ਹੈ, once again, it's not a steady graph, it's exponential growth. 10 years is a very long time. But I Yeah. do want to talk ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ ਤੁਹਾਡੇ ਸਰਕਲਸ ਦੇ ਵਿੱਚ your colleagues and other professionals ਉਹਨਾਂ ਦੇ ਵਿੱਚ ਕੀ ਫੀਲਿੰਗ ਹੈਗੀ ਕਿ ਉਹਨਾਂ ਦੇ ਵਿਚਾਰ ਹਨ ਇਸ ਟੈਕਨੋਲੋਜੀ ਦੀ ਗਰੋਥ ਨੂੰ ਲੈ ਕੇ। I want to talk about that। ਇੱਕ ਹੋਰ ਬ੍ਰੇਕ ਦਾ ਇੱਥੇ ਸਮਾਂ ਆ ਰਿਹਾ ਹੈ। ਡਾਕਟਰ ਕੁਕਰੇਜਾ ਇਸ ਤਰ੍ਹਾਂ ਜੁੜੇ ਰਹੋ ਵਿਊਅਰਸ। ਇਹ ਟੈਕਨੋਲੋਜੀ ਡਾਕਟਰਸ ਨੂੰ ਰਿਪਲੇਸ ਕਰੇਗੀ, ਇਹਦਾ ਸਵਾਲ ਤਾਂ ਅਸੀਂ ਇਹਦਾ ਜਵਾਬ ਤਾਂ ਅਸੀਂ ਨਹੀਂ ਦੇ ਸਕਦੇ, ਬਟ ਕਿਸ ਤਰ੍ਹਾਂ ਦੇ ਹਲੇ ਹੋਰ ਬ੍ਰੇਕ ਥਰੂਜ਼ ਦੀ ਲੋੜ ਹੈਗੀ ਤਾਂ ਕਿ ਇਸ ਟੈਕਨੋਲੋਜੀ ਦੇ ਨਾਲ ਸ਼ਾਇਦ ਕੈਂਸਰ ਨੂੰ ਖਤਮ ਕੀਤਾ ਜਾਏ, ਉਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਬਾਅਦ। ਕੈਂਸਰ ਦੇ ਟ੍ਰੀਟਮੈਂਟ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੀ ਰੋਲ ਹੋ ਸਕਦਾ ਹੈ? ਇਨਫੈਕਟ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਅਸੀਂ ਹੋਰ ਵੱਖ-ਵੱਖ ਮੁੱਦੇ ਤੁਹਾਡੇ ਨਾਲ ਪੇਸ਼ ਕੀਤੇ, ਭਾਵੇਂ ਉਹ ਚੈਟ GPT ਦਾ ਮੁੱਦਾ ਹੋਏ ਕਿ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਪੂਰੇ ਪੇਪਰਸ ਲਿਖ ਸਕਦੀ ਹੈ, ਤੁਹਾਡਾ ਲਾਅ ਸਕੂਲ ਦਾ ਐਗਜ਼ਾਮ ਪਾਸ ਕਰ ਸਕਦੀ ਹੈ, ਤੁਸੀਂ ਇੱਕ ਫਿਲੋਸੋਫੀਕਲ ਕੁਐਸਚਨ ਪੁੱਛੋ ਇਸ ਸੌਫਟਵੇਅਰ ਨੂੰ, ਉਹਦਾ ਜਵਾਬ ਦੇ ਸਕਦੀ ਹੈ, ਇੰਟਰਨੈਟ ਦੀ ਪੂਰੀ ਹਿਸਟਰੀ ਨੂੰ ਪੜ੍ਹ ਕੇ ਤੁਹਾਨੂੰ ਜਾਣਕਾਰੀ ਦੇ ਸਕਦੀ ਹੈ। ਉਹ ਟੈਕਨੋਲੋਜੀ ਹੁਣ ਮੈਡੀਸਿਨ ਦੇ ਵਿੱਚ ਖਾਸ ਕਰਕੇ ਕੈਂਸਰ ਟ੍ਰੀਟਮੈਂਟ ਦੇ ਵਿੱਚ ਐਂਟਰੀ ਮਾਰ ਚੁੱਕੀ ਹੈ, ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਇੰਪੈਕਟ ਹੋਏਗਾ, ਕਿਸ ਤਰ੍ਹਾਂ ਪਬਲਿਕ ਹੈਲਥ ਉੱਤੇ ਇਹਦਾ ਇੰਪੈਕਟ ਹੋਏਗਾ, ਇਹਦੇ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜੇ ਹਨ oncologist ਡਾਕਟਰ ਗੀਤਿਕਾ ਕੁਕਰੇਜਾ। once again ਡਾਕਟਰ welcome back। ਐਂਡ ਇਸ ਮੁੱਦੇ ਨੂੰ ਲੈ ਕੇ ਇਸ ਸਟੇਜ ਦੇ ਵਿੱਚ there are more questions than there are answers, at least for people like us ਜਿਨ੍ਹਾਂ ਨੂੰ ਮੈਡੀਕਲ ਫੀਲਡ ਦੀ ਨਹੀਂ ਇੰਨੀ ਜਾਣਕਾਰੀ ਹੈਗੀ। but I'm curious ਕਿ ਜਿੱਥੇ ਤੱਕ ਤੁਸੀਂ ਸਾਨੂੰ ਐਕਸਪਲੇਨ ਕੀਤਾ ਕਿਸ ਤਰ੍ਹਾਂ ਇਹ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਉਨ ਤਸਵੀਰਾਂ ਨੂੰ ਪੜ੍ਹ ਕੇ ਸਿੱਖ ਰਹੀ ਹੈ ਕਿ ਕਿਸ ਤਰ੍ਹਾਂ ਖਾਸ ਕਰਕੇ ਮੈਮੋਗ੍ਰਾਮਸ ਬ੍ਰੈਸਟ ਕੈਂਸਰ ਦੇ ਵਿੱਚ ਡਿਟੈਕਸ਼ਨ अर्ਲੀ ਤੋਂ अर्ਲੀ ਕੀਤੀ ਜਾਏ। do you see a role for artificial intelligence ਹੋਰ ਡਿਫਰੈਂਟ ਤਰ੍ਹਾਂ ਦੇ ਕੈਂਸਰਸ ਦੇ ਵਿੱਚ ਸਿਮਿਲਰਲੀ ਡਿਟੈਕਸ਼ਨ ਜਾਂ ਪੋਟੈਂਸ਼ੀਅਲੀ ਈਵਨ ਟ੍ਰੀਟਮੈਂਟ ਦਾ ਕੋਈ ਰੋਲ ਪਲੇ ਕਰ ਸਕੇ, or do you think this is something that is more exclusive to just breast cancer? ਮੈਨੂੰ ਲੱਗਦਾ ਹੈ ਕਿ diagnosis ਲਈ many different kinds of cancers can be detected, क्योंकि detection of cancer is mainly radiology, images देख के radiologist ਉਹਨੂੰ ਦੇਖਦਾ ਹੈ ਕਿ ਇਹ ਕੈਂਸਰ ਲੱਗ ਰਿਹਾ ਕਿ ਨਹੀਂ, ਤੇ ਫਿਰ next step ਹੁੰਦਾ ਹੈ pathology, where ਜਿਹੜਾ abnormal tumor ਜਿਹੜਾ ਰੇਡੀਓਲੋਜਿਸਟ ਨੇ ਐਕਸ-ਰੇ ਤੇ ਜਾਂ ਸੀਟੀ ਸਕੈਨ ਤੇ ਦੇਖਿਆ ਹੈ, ਸੈਕੰਡ ਸਟੈਪ ਅਸੀਂ ਉਹਦੀ ਬਾਇਓਪਸੀ ਕਰਦੇ ਹਾਂ, ਇੱਕ ਨੀਡਲ ਪਾ ਕੇ ਉਸ ਏਰੀਆ ਦੇ ਫਿਊ ਸੈਲਸ ਕੱਢ ਕੇ ਤੇ ਉਹਨੂੰ ਮਾਈਕਰੋਸਕੋਪ ਦੇ ਥੱਲੇ ਪੈਥੋਲੋਜਿਸਟ ਦੇਖਦਾ ਹੈ, ਤੇ ਫਿਰ ਉਹ ਪੈਥੋਲੋਜਿਸਟ ਡਿਸਾਈਡ ਕਰਦਾ ਹੈ ਕਿ ਉਹਨੂੰ ਉਹ ਕੈਂਸਰ ਲੱਗਦਾ ਹੈ ਕਿ ਨਹੀਂ। ਤੇ ਸਿਮਿਲਰ ਵੇ ਨਾਲ ਇਹ ਵੀ AI 'ਚ ਚੱਲ ਰਿਹਾ ਹੈ ਫॉर ਕੈਂਸਰ ਡਿਟੈਕਸ਼ਨ, ਸਪੈਸ਼ਲੀ ਪੈਪ ਸਮੀਅਰ ਸਕਰੀਨਿੰਗ। ਮੋਸਟਲੀ AI ਦਾ ਰੋਲ ਸਕਰੀਨਿੰਗ ਵਿੱਚ ਹੈਗਾ ਹੈ, ਕਿਉਂਕਿ ਸਕਰੀਨਿੰਗ ਮਤਲਬ ਕਿ ਅਸੀਂ ਕੈਂਸਰ ਸਾਰੀ ਪੋਪੂਲੇਸ਼ਨ ਵਿੱਚ ਚੈੱਕ ਕਰਦੇ ਹਾਂ ਜਿਨ੍ਹਾਂ ਨੂੰ ਹੈ ਜਾਂ ਨਹੀਂ ਹੈ, ਤੇ ਨੰਬਰਸ ਬਹੁਤ ਜ਼ਿਆਦਾ ਨੇ ਉਹਦੇ। ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਜੇ ਸਿੱਖ ਜਾਏ ਕਿ ਇਹ ਵਾਲੇ ਪੇਸ਼ੈਂਟਸ ਦਾ ਟੈਸਟ ਐਬਨੋਰਮਲ ਲੱਗ ਰਿਹਾ ਹੈ, ਇਹਨਾਂ ਨੂੰ ਜ਼ਿਆਦਾ ਇਨਵੈਸਟੀਗੇਸ਼ਨ ਦੀ ਲੋੜ ਹੈ, ਤੇ ਉਹਦੇ ਵਿੱਚ time to detection can go down. Early screening and early detection is what I think at this point we are looking at that AI can help the most. Treatment with I don't think ki treatment wise hale kuch enna kuch koi big news hai. जी and once again
ਜਿੱਥੇ ਤੱਕ ਟ੍ਰੀਟਮੈਂਟ ਦੀ ਗੱਲ ਆਉਂਦੀ ਹੈ that is the reactive portion ਅਗਰ ਅਸੀਂ ਡਿਟੈਕਸ਼ਨ ਨੂੰ ਹੋਰ ਸਟਰੈਂਥਨ ਕਰੀਏ ਅਸੀਂ ਪ੍ਰੋਐਕਟਿਵ ਅਪਰੋਚ ਦੇ ਵਿੱਚ ਹੋਰ ਫਰਕ ਲੈ ਕੇ ਆ ਸਕਦੇ ਹਾਂ ਜੋ ਕਿ ਕੈਂਸਰ ਦੇ ਵਿੱਚ ਕਿੰਨੀ ਇੰਪੋਰਟੈਂਟ ਹੈਗੀ so that is obviously your field your specific expertise in oncology but let's talk a little bit about overall public health right as a physician as a practicing physician you must see some future ਤੁਹਾਨੂੰ ਕੋਈ ਇਹੋ ਜਿਹਾ ਸੁਨਹਿਰਾ ਫਿਊਚਰ ਦਿਸਦਾ ਹੈ ਜਿਹਦੇ ਵਿੱਚ ਇਹੋ ਜਿਹੀ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਸ ਤਰ੍ਹਾਂ ਹੋਰ ਸੋਫਿਸਟੀਕੇਟਡ ਹੁੰਦੀ ਹੈ that it can make a big difference in public health in general? ਮੈਨੂੰ ਡੈਫੀਨਿਟਲੀ ਲੱਗਦਾ ਹੈ ਕਿ we are headed in that direction where artificial intelligence will be incorporated screening programs ਲਈ ਤੇ ਉਹਦੇ ਨਾਲ ਬਹੁਤ ਜ਼ਿਆਦਾ ਕੇਸਿਸ ਇਨ ਲੈਸ ਟਾਈਮ ਸਕਰੀਨ ਹੋ ਸਕਦੇ ਨੇ ਬਟ we are not yet there because ਜਿਹੜੀ artificial intelligence ਦੀ capacity ਹੈ ਉਹ ਰੇਡੀਓਲੋਜਿਸਟ ਨੂੰ ਦੇ ਪੈਥੋਲੋਜਿਸਟ ਨੂੰ ਫੀਡ ਕਰਨੇ ਪੈਂਦੇ ਨੇ ਕੰਪਿਊਟਰ ਵਿੱਚ ਤੇ ਉਹ ਕੰਪਿਊਟਰ ਨੂੰ ਫਾਈਨ ਟਿਊਨਿੰਗ ਕਰਨ ਸਿੱਖਣ ਲਈ there is sometimes like artificial intelligence ਜਿਹੜੀ ਹੋਰ ਏਰੀਆਜ਼ ਵਿੱਚ ਦੇਖਿਆ ਗਿਆ ਉਹ ਕੁਝ ਹੋਰ ਹੀ ਅਲੱਗ ਲਰਨ ਕਰ ਲੈਂਦਾ ਹੈ ਤੇ ਵਿਦਆਊਟ ਮਤਲਬ ਜਿੱਦਾਂ ਐਜ਼ ਹਿਊਮਨਸ ਜਿਹੜੀ ਚੀਜ਼ ਅਸੀਂ ਫੀਡ ਕੀਤੀ ਹੈ ਬਟ ਬਿਕੋਜ਼ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਇਹ ਕੈਪੇਬਿਲਿਟੀ ਹੈ ਕਿ ਉਹ ਨਿਊ ਚੀਜ਼ ਲਰਨ ਕਰ ਸਕਦਾ ਹੈ ਤੇ ਉਹ ਗਲਤ ਚੀਜ਼ ਵੀ ਲਰਨ ਕਰ ਸਕਦਾ ਹੈ ਤੇ ਬਿਫੋਰ ਅਸੀਂ ਇਹ ਰੀਅਲ ਲਾਈਫ ਵਿੱਚ ਟਰਾਈ ਨਹੀਂ ਕਰੀਏ ਟਰਾਇਲਸ ਵਿੱਚ ਅਸੀਂ ਹਲੇ 100% ਨਹੀਂ ਕਹਿ ਸਕਦੇ ਕਿ AI can be used anywhere in the screening as frontline. Not right now. So, Dr. Kukreja, ਤੁਸੀਂ ਮੇਰਾ ਅਗਲੇ ਸਵਾਲ ਦਾ ਵੀ ਜਵਾਬ ਦੇ ਰਹੇ ਹੋ ਰਾਈਟ ਜਦੋਂ ਵੀ ਇਹੋ ਜਿਹੀ ਟੈਕਨੋਲੋਜੀ ਦੀ ਗੱਲ ਉੱਠਦੀ ਹੈ ਐਂਡ ਵੀਵ ਬੀਨ ਹੈਵਿੰਗ ਅਸੀਂ ਵੀ ਇਸ ਸ਼ੋਅ 'ਤੇ ਆਪਣੇ ਵਿਊਅਰਸ ਦੇ ਨਾਲ ਇਹੋ ਜਿਹੀ ਕਨਵਰਸੇਸ਼ਨਸ ਕਰਦੇ ਆ ਰਹੇ ਹਾਂ ਰੀਸੈਂਟਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਕਿ ਅਗਰ ਹੁਣ ਜਿੱਦਾਂ ਚੈਟ GPT ਸਾਨੂੰ ਦੱਸਦਾ ਕਿ ਅਗਰ ਹੁਣ ਇੱਕ ਪ੍ਰਿੰਟ ਜਰਨਲਿਸਟ ਨੂੰ ਆਪ ਦਾ ਆਰਟੀਕਲ ਲਿਖਣ ਦੀ ਲੋੜ ਨਹੀਂ ਹੈਗੀ ਉਹ ਸੌਫਟਵੇਅਰ ਲਿਖ ਦਿੰਦਾ ਹੈ ਉਹ ਜਰਨਲਿਸਟ ਸਿਰਫ ਜਾ ਕੇ ਉਹਦੇ ਗ੍ਰਾਮਰ ਅਤੇ overall check ਕਰ ਲੈਂਦਾ ਹੈ a student doesn't have to write his paper will there be a time ਕਿ ਇੱਕ ਡਾਕਟਰ ਨੂੰ ਡਾਕਟਰੀ ਕਰਨ ਦੀ ਲੋੜ ਨਹੀਂ ਹੋਣੀ ਕਿ technology computer robots will take over that field as well because I think society ਦਾ ਇੱਕ ਵੱਡਾ ਡਰ ਹੈਗਾ that all big areas of employment will eventually ਕਿਸੇ ਮਸ਼ੀਨ ਦੇ ਨਾਲ replace ਹੋ ਜਾਣਗੇ right so is the medicine or the medical field next on the list as well? I think hale bahut time lagega hale mainu nahi lagda ki looking at whatever evidence we have right now I don't think that AI replace kar sakta hai doctors nu but oh definitely complement kar sakta hai AI should work with the doctors but I don't think so AI should replace doctors ਤੇ ਹਲੇ ਇੰਨੀ ਟੈਕਨੋਲੋਜੀ ਨਹੀਂ ਹੋਈ ਹੈ AI ਵਿੱਚ ਕਿ ਹਿਊਮਨ ਲਾਈਫ ਨੂੰ ਅਸੀਂ ਇੱਕ ਮਸ਼ੀਨ ਦੇ ਹੱਥ ਸੌਂਪ ਦਈਏ ਵਾਓ ਆਈ ਥਿੰਕ ਦੈਟਸ ਦ ਮੋਸਟ ਇੰਪੋਰਟੈਂਟ ਲਾਈਨ ਕਿ ਹਲੇ ਵੀ ਡਾਕਟਰਾਂ ਦੇ ਨਾਲ ਹੀ ਸਾਨੂੰ ਰਲ ਕੇ ਆਪ ਦੀ ਓਵਰਆਲ ਹੈਲਥ ਦਾ ਖਿਆਲ ਰੱਖਣਾ ਪੈਣਾ ਯੂ ਕੈਨ ਨਾਟ ਰਿਲਾਈ ਔਨ ਅ ਮਸ਼ੀਨ ਐਟ ਲੀਸਟ ਨਾਟ ਯੈਟ ਡਾਕਟਰ ਗੀਤਿਕਾ ਕੁਕਰੇਜਾ ਸੱਚ ਅ ਪਲੇਜ਼ਰ ਤੁਸੀਂ ਸਾਡੇ ਨਾਲ ਸ਼ੋਅ ਦੇ ਵਿੱਚ ਜੁੜੇ ਜ਼ਰੂਰ ਫਿਰ ਆ ਕੇ ਸਾਡੇ ਨਾਲ ਜੁੜੋ ਜਾਂਦੇ ਜਾਂਦੇ ਸਾਡੇ ਜੋ ਵਿਊਅਰਸ ਹਨ ਦਰਸ਼ਕ ਹਨ ਖਾਸ ਕਰਕੇ ਸਾਡੀ ਬੀਬੀਆਂ ਜਨਾਨੀਆਂ ਜੋ ਵੇਖ ਰਹੀਆਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਅਬਾਊਟ ਗੈਟਿੰਗ ਟੈਸਟਡ ਗੈਟਿੰਗ ਸਕਰੀਨਡ ਕਿੰਨਾ ਕੁ ਉਹਨਾਂ ਨੂੰ ਇਸ ਪਾਸੇ ਥੋੜ੍ਹਾ ਜਿਹਾ ਪ੍ਰਾਇਓਰਿਟੀ ਆਪਣੀ ਹੈਲਥ ਨੂੰ ਬਣਾ ਕੇ ਅੱਗੇ ਚੱਲਣਾ ਚਾਹੀਦਾ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਐਬਸੋਲੂਟਲੀ ਜੇ ਅੱਜ ਮੇਰਾ ਇੱਕ ਸਭ ਤੋਂ ਵੱਡਾ ਮੈਸੇਜ ਸਾਡੀ ਕਮਿਊਨਿਟੀ ਦੀ ਜਨਾਨੀਆਂ ਲਈ ਹੈ ਕਿ ਪਲੀਜ਼ ਤੁਸੀਂ ਆਪਣੀ ਹੈਲਥ ਦਾ ਵੀ ਧਿਆਨ ਰੱਖੋ ਤੇ ਪਲੀਜ਼ ਆਪਣੇ ਪ੍ਰਾਇਮਰੀ ਕੇਅਰ ਡਾਕਟਰ ਨਾਲ ਗੱਲ ਕਰੋ ਤੇ ਮੈਮੋਗ੍ਰਾਮ ਦੇ ਬਾਰੇ ਪੁੱਛੋ
ਸਾਰੀ ਇੰਸ਼ੋਰੈਂਸਸ ਮੈਡੀਕੇਅਰ ਓਬਾਮਾ ਕੇਅਰ ਸਾਰੇ ਇੰਸ਼ੋਰੈਂਸਸ ਕਵਰ ਕਰਦਿਆਂ ਨੇ ਸਕਰੀਨਿੰਗ ਮੈਮੋਗ੍ਰਾਮ ਤੇ ਜੇ ਤੁਹਾਡੀ ਫੈਮਿਲੀ ਮੈਂਬਰਸ ਜਿਹੜੇ ਫਰਸਟ ਫੈਮਿਲੀ ਮੈਂਬਰ ਜਿੱਦਾਂ ਤੁਹਾਡੇ ਮਦਰ ਸਿਸਟਰ ਨੂੰ ਬ੍ਰੈਸਟ ਕੈਂਸਰ ਹੈ ਤੇ ਤੁਹਾਡੀ ਸਕਰੀਨਿੰਗ ਈਵਨ ਹੋਰ अर्ਲੀ ਵੀ ਹੋ ਸਕਦੀ ਹੈ ਈਵਨ ਸਟਾਰਟਿੰਗ ਐਟ 35 ਤੇ ਪਲੀਜ਼ ਆਪਣੇ ਪ੍ਰਾਇਮਰੀ ਕੇਅਰ ਡਾਕਟਰ ਨਾਲ ਜ਼ਰੂਰ ਰੂਟੀਨ ਸਕਰੀਨਿੰਗ ਦੇ ਬਾਰੇ ਗੱਲ ਕਰੋ ਤੇ ਹਰ ਸਾਲ ਮੈਮੋਗ੍ਰਾਮ ਕਰਾਓ ਤਾਂ ਕਿ ਸਕਰੀਨਿੰਗ ਦੇ ਨਾਲ ਜੇ अर्ਲੀ ਡਿਟੈਕਸ਼ਨ ਹੁੰਦੀ ਹੈ that is the best chance of cure. Absolutely, absolutely. Once again, prevention is better than treatment. So, ਇਸ ਮੈਸੇਜ ਦੇ ਨਾਲ ਹੀ ਅਸੀਂ ਇੱਥੇ ਸਮਾਪਤੀ ਕਰਦੇ ਹਾਂ. ਡਾਕਟਰ ਗੀਤਿਕਾ ਕੁਕਰੇਜਾ, once again, thank you so much. ਤੁਸੀਂ ਇਸ ਮੁੱਦੇ ਉੱਤੇ ਆਪਦੀ ਇਨਸਾਈਟ ਅਤੇ ਐਕਸਪਰਟੀਜ਼ ਸਾਡੇ ਨਾਲ ਸ਼ੇਅਰ ਕੀਤੀ. We all feel smarter for that. ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ, but have a good rest of your night. ਸਤਿ ਸ੍ਰੀ ਅਕਾਲ. Thank you. ਸਤਿ ਸ੍ਰੀ ਅਕਾਲ. ਜੀ ਸੋ ਵਨਸ ਅਗੇਨ ਨਵੀਂ ਟੈਕਨੋਲੋਜੀ ਇਹਨੂੰ ਲੈ ਕੇ ਹਲੇ अर्ਲੀ ਸਟੇਜਸ ਹਨ, अर्ਲੀ ਰਿਪੋਰਟਿੰਗ ਅਤੇ अर्ਲੀ ਆਪਟਿਮਿਜ਼ਮ ਲੋਕਾਂ ਦੇ ਵਿੱਚ, ਖਾਸ ਕਰਕੇ ਇਸ ਫੀਲਡ ਦੇ ਵਿੱਚ ਓਪਰਚੁਨਿਟੀ ਵੇਖਣ ਨੂੰ ਮਿਲ ਰਹੀ ਹੈ, ਪੋਟੈਂਸ਼ੀਅਲ ਮਿਲ ਰਿਹਾ ਕਿ ਸ਼ਾਇਦ ਇਹੋ ਜਿਹੀ ਟੈਕਨੋਲੋਜੀਜ਼ ਦੇ ਨਾਲ ਜੋ ਕੈਂਸਰਸ ਸ਼ਾਇਦ ਕਿਸੇ ਡਾਕਟਰ ਵੱਲੋਂ ਨਹੀਂ ਫੜੇ ਜਾਂਦੇ ਉਹਨਾਂ ਨੂੰ ਵੀ ਕੈਚ ਕਰਨ ਦੇ ਲਈ ਅੱਗੇ ਵਧ ਰਹੀ ਹੈ. ਸੋ ਵਨਸ ਅਗੇਨ a very hopeful time in science and medication, ਖਾਸ ਕਰਕੇ ਕੈਂਸਰ ਦੇ ਵਿੱਚ ਕੈਂਸਰ ਡਿਟੈਕਸ਼ਨ ਨੂੰ ਲੈ ਕੇ. ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਲਈ ਜਾਂ ਸਾਡੇ ਗੈਸਟ ਲਈ ਅਗਰ ਤੁਹਾਡੇ ਕੋਲ ਕੋਈ ਕੁਐਸਚਨਸ ਕਮੈਂਟਸ ਕੰਸਰਨਸ ਹਨ ਜ਼ਰੂਰ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com. ਹੁਣ ਸਾਨੂੰ ਵੀ ਦਿਓ ਇਜਾਜ਼ਤ. ਸਤਿ ਸ੍ਰੀ ਅਕਾਲ.